सानू जिहड़ा प्रेशर पाया जांदा सी ओह असी वेख्या है, ते जे सानू इन्ना प्रेशर पाया जांदा सी तां फतेह होरां ते रॉबिन होरां ते सरपंच साहब होरां ते किन्ना प्रेशर होऊगा। ਉਹ ਤਿੰਨ ਪਾਰਟੀਆਂ ਨੂੰ ਮੈਨੇਜ ਕਰ ਰਿਹਾ ਸੀ। ਇੱਕ ਪਾਰਟੀ ਵੱਲੋਂ ਐਮਐਲਏ ਬਣਿਆ ਸੀ, ਦੂਜੀ ਪਾਰਟੀ ਨੂੰ ਉਹਨੇ ਜਿਤਵਾਇਆ ਸੀ ਤੇ ਤੀਜੀ ਨਾਲ ਉਹਦੀ ਸਾਂਝੀ ਵਾਲੀ ਸੀ। ਇਹਨਾਂ ਮਿਨਿਸਟਰਾਂ ਨੂੰ ਇਹਨਾਂ ਹੋਰ ਅਹੁਦੇਦਾਰਾਂ ਨੂੰ ਪਤਾ ਲੱਗੇ ਕਿ ਫੈਕਟਰੀ ਨੇ ਕਿਵੇਂ 50 ਪਿੰਡਾਂ ਦਾ ਜੀਣਾ ਦੁੱਬੜ ਕੀਤਾ ਹੋਇਆ ਸੀ। 20 करोड़ रुपया ये तो वापस लिया जाए, तो जो इन्हें नुकसान किया है वातावरण का, खेतीबाड़ी का, पानी का, तो वो सब तो वड्डा जानी नुकसान उहदा हरजाना ये तो वसूलिया जाए। और जिहड़े ये कहिंदे ने ना कि धरने का वेले लाउंदे ने, उन्हां नूं कहो जे आ भगत सिंह हरी वेले सी, मार्टिन लूथर किंग अमेरिका दे विच धरने लाउण वाला बंदा की ओ वेला सी, ए वेले नहीं लाउंदे, ए जागदियां कौमां जागदे लोक लाउंदे ने। एक बहुत कमाल दी चीज कह के गए कि देश शिवा बर मोहे हे, शुभ कर्मन से कबहू न डरो, न डरू अरसों जब जाए लरू, निश्चय कर अपनी जीत करो। इस फलसफे ते अमल करदिया होया इस इलाके दे बंदियां ने ये मोर्चा जितया। ये कोई सौखी गल नहीं हुंदी कि 5.5 महीने तुसी एक तरह नाल सरकार नाल टक्कर होवे। इन्हां ने सरकार नाल टक्कर लई है। साडे वर्गे लोग जो आउंदे सी, आउंदे सी, बैंदे सी, जो भी कारवाई पाउणी हुंदी सी पा के चले जांदे सी। सानू जिहड़ा प्रेशर पाया जांदा सी ओह असी वेख्या है, ते जे सानू इन्ना प्रेशर पाया जांदा सी तां फतेह होरां ते रॉबिन होरां ते सरपंच साहब होरां ते किन्ना प्रेशर होऊगा, किन्ना प्रेशर पाया गया होऊगा इन्हां ते। क्योंकि एक बंदा जिहदे नाल टक्कर सी, जिहदी फैक्टरी सी, ओह तिन पार्टियां नूं मैनेज कर रिहा सी। एक पार्टी वल्लों एमएलए बनिया सी, दूजी पार्टी नूं उहने जितवाया सी, ते तीजी नाल उहदी सांझी वाली सी। जे तिन पार्टियां नूं मैनेज कर सकदा बंदा तां लोकां लोकां ते इन्हां दे उत्ते पिंडां जा के किन्ना दबाव पा सकदा। पर उह निश्चय कर जीत करूं वाले फलसफे च लगे रहे और फाइनली इह जित्तिया मोर्चा। पर जित मैं एक गल कहण आया स्पैशली के मोर्चा उदों जित्तिया जाऊगा जदों रिपोर्टां जिहड़े सैंपल भरे ने, हुण जिहड़ियां कमेटियां बणियां और सैंपल लए गए ने उहनां दी रिपोर्ट आ जाए, उह नशर हो जाण, दुनिया नूं पता लगे कि फैक्टरी किन्ना गंद पाउंदी सी। इन्हां मिनिस्टरां नूं इन्हां होर अहुदेदारां नूं पता लगे कि फैक्टरी ने किवें 50 पिंडां दा जीना दुब्बड़ किया होया सी। ये पता किवें लगूगा जदों रिपोर्टां दे सैंपलां तो बाद उन्हां दियां रिजल्ट लिया के तुहाडे सामने रखिया, जदों कोर्ट नूं पता लगे। मैनूं दसो, एक पासे ना साडे मुख्यमंत्री साहब कह रहे ने कि फैक्टरी बंद, क्योंकि इन्हे सारा जो गलत कर सकते पानी नाल, वातावरण नाल, हवा नाल, ये दूषित कर रही सी। दूजे पासे 20 करोड़ रुपया इस फैक्टरी दे मालक नूं दिता जावे, ये दोनों गल्लां किवें हो सकदियां ने? जां तां ये फैक्टरी सही सी, जां ये फैक्टरी गलत सी। जे गलत सी तां 20 करोड़ किस गल दा जाऊगा? ओह 20 करोड़ किसे सरकार दा नहीं हुंदा, लोकां दा हुंदा है। ओह तुहाडा है, ओह मेरा है, ओह तुहाडा है। ये 20 करोड़ रुपया ये तो वापस लिया जाए, तो जो इन्हें नुकसान किया है वातावरण का, खेतीबाड़ी का, पानी का, तो वो सब तो वड्डा जानी नुकसान उहदा हरजाना ये तो वसूलिया जाए। जे नहीं हों
ਹੁੰਦਾ ਤਾਂ ਤੁਸੀਂ ਸਮਝੋ ਜੇ ਲੜਾਈ ਅਧੂਰੀ ਹੈ। ਕੱਲ ਨੂੰ ਕੋਰਟ 'ਚ ਚਲਿਆ ਜਾਵੇ ਬੰਦਾ, ਕਵੇ ਜੀ ਮੇਰੀ ਫੈਕਟਰੀ ਤਾਂ ਨਜਾਇਜ਼ ਬੰਦ ਕੀਤੀ ਹੈ, ਇਹੀ ਫੈਕਟਰੀ ਕੋਰਟ ਕੱਲ ਨੂੰ ਖੁਲਵਾ ਸਕਦੀ ਹੈ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖਿਓ, ਜੇ ਜਿੰਨਾ ਚਿਰ ਉਹ ਸੈਂਪਲ ਦੇ ਜੋ ਭਰੇ ਗਏ ਨੇ ਉਹਦਾ ਰਿਜ਼ਲਟ ਨਹੀਂ ਆ ਜਾਂਦਾ ਔਰ ਉਸ ਰਿਜ਼ਲਟ ਦੇ ਬੇਸ ਤੇ ਇਹ ਫੈਕਟਰੀ ਪਰਮਾਨੈਂਟ ਬੰਦ ਨਹੀਂ ਹੁੰਦੀ, ਉਹਨਾਂ ਚਿਰ ਲੜਾਈ ਅਧੂਰੀ ਹੈ, ਲੜਾਈ ਚੱਲ ਰਹੀ ਹੈ। ਸਮਝੋ ਜੀ, ਅਸੀਂ ਦਿੱਲੀ ਜਦੋਂ ਕਿਸਾਨ ਮੋਰਚਾ ਸੀ ਉੱਥੇ ਵੀ ਬੜੇ ਵਾਰੀ ਕਿਹਾ ਸੀ ਕਿ MSP ਦਾ ਫੈਸਲਾ ਕਰਾ ਕੇ, ਨਹੀਂ ਤਾਂ ਕਮ ਸੇ ਕਮ MSP ਲਈ ਕਿਹੜੀ ਕਮੇਟੀ ਬਣੂਗੀ, ਉਹਦੇ 'ਚ ਕਿਸਾਨਾਂ ਦੇ ਕਿੰਨੇ ਮੈਂਬਰ ਤੇ ਕਿਹੜੇ ਕਿਹੜੇ ਮੈਂਬਰ ਹੋਣਗੇ, ਉਸ ਤੋਂ ਬਾਅਦ ਦਿੱਲੀ ਤੋਂ ਵਾਪਸ ਜਾਇਓ ਜੀ। ਗੱਲ ਪੂਰੀ ਤਰ੍ਹਾਂ ਨਾਲ ਮੰਨੀ ਨਹੀਂ ਗਈ, ਸ਼ਾਇਦ ਇਸੇ ਲਈ ਅੱਜ MSP ਦੀ ਲੜਾਈ ਸਾਡੇ ਸਿਰ ਤੇ ਪਈ ਹੋਈ ਹੈ। ਇਸ ਲਈ ਇਸ ਗੱਲ ਤੋਂ ਸਬਕ ਲਿਓ ਜੇ, ਉਹਨਾਂ ਚਿਰ ਕਿਤੇ ਨਾ ਜਾਇਓ ਜੇ। ਅਗਲੀ ਗੱਲ ਮੈਂ ਪੰਜਾਬ ਵਾਲਿਆਂ ਨੂੰ ਕਹਿਣਾ ਚਾਹੂੰਗਾ, ਜਿਹੜੇ ਟੁੱਕੇ ਨਾਲ ਆ ਕੇ ਤੁਹਾਡੇ ਖੜੇ ਨਾਲ ਆ ਕੇ ਮੋਢੇ ਨਾਲ ਮੋਢਾ ਜੋੜ ਕੇ, ਮੈਨੂੰ ਯਾਦ ਹੈ ਇੱਕ ਦਿਨ ਅਸੀਂ ਮੈਂ ਤੇ ਲੱਖਾ ਰਾਤ ਨੂੰ ਆਏ ਸੀ, ਮਾਮਲਾ ਥੋੜਾ ਜਿਹਾ ਡਾਵਾਂ ਡੋਲ ਹੋਇਆ ਪਿਆ ਸੀ, ਸਰਕਾਰ ਦੀ ਸਖਤੀ ਵੱਧ ਚੁੱਕੀ ਸੀ, ਪੁਲਿਸ ਅੰਦਰ ਜਾਣ ਨਹੀਂ ਦਿੰਦੀ ਸੀ, ਮੈਨੂੰ ਵੀ ਰੋਕਿਆ ਸੀ, ਕਹਿੰਦੇ ਜੀ ਅੱਗੇ ਨਹੀਂ ਜਾਣ ਦੇਣਾ। ਮੈਂ ਕਿਹਾ ਭਾਈ ਫਿਰ ਜਿੱਥੇ ਰੋਕ ਰਹੇ ਹਾਂ ਇੱਥੇ ਹੀ ਬਹਿ ਜਾਂਦੇ ਹੈ, ਉਹ ਇੱਥੇ ਆ ਜਾਣਗੇ, ਫਿਰ ਕਹਿੰਦੇ ਨਹੀਂ ਚਲੇ ਜਾਓ ਤੁਸੀਂ। ਉਦੋਂ ਵੀ ਅਸੀਂ ਕਿਹਾ ਸੀ ਕਿ ਜਦੋਂ ਤੁਸੀਂ ਸੰਘਰਸ਼ਮਈ ਹੋ ਗਏ, ਤੁਹਾਡੇ ਬੰਦੇ ਵੀ ਫੜੇ, ਤੁਹਾਨੂੰ ਚੱਕਣ ਵੀ ਆਏ, ਤਾਂ ਪੰਜਾਬ ਸੰਘਰਸ਼ੀਆਂ ਨਾਲ ਖੜਦਾ ਆਇਆ, ਹਰ ਪੰਜਾਬ ਦਾ ਬੱਚਾ ਤੁਹਾਡੇ ਨਾਲ ਖੜ ਜੂਗਾ ਆ ਕੇ। ਉਸ ਦਿਨ ਇਹੋ ਜਿਹੇ ਪੈਰ ਗੱਡੇ ਤੁਸੀਂ, ਅੱਜ ਅਸੀਂ ਜਿੱਤ ਦਾ ਮੂੰਹ ਚੁੰਮਿਆ। ਸੋ ਪੰਜਾਬ ਵਾਲਿਓ, ਇਸ ਤਰ੍ਹਾਂ ਹੀ ਕਰਦੇ ਰਹੋ ਜੇ, ਕਿਉਂਕਿ ਕਦੇ ਵੀ ਕਿਸੇ ਦੇਸ਼ ਦੀ ਕਿਸੇ ਸੂਬੇ ਦੀ ਤਰੱਕੀ ਲੀਡਰਾਂ ਨੇ ਨਹੀਂ ਕੀਤੀ, ਉੱਥੋਂ ਦੇ ਲੋਕਾਂ ਨੇ ਕੀਤੀ ਹੈ, ਕਿਉਂਕਿ ਉਹ ਲੋਕ ਹੀ ਹੁੰਦੇ ਨੇ ਜਿਹੜੇ ਉਹ ਮਾਹੌਲ ਬਣਾਉਂਦੇ ਨੇ। ਜਦੋਂ ਤੁਸੀਂ ਸਹੀ ਹੋ ਗਏ, ਕਿਉਂਕਿ ਇਹ ਜਿਹੜੇ ਮੰਤਰੀ ਬਣਦੇ ਨੇ ਮੁੱਖ ਮੰਤਰੀ ਬਣਦੇ ਨੇ, ਇਹ ਉੱਤੋਂ ਤਾਂ ਨਹੀਂ ਡਿੱਗਦੇ, ਆਪਾਂ ਹੀ ਚੁਣਦੇ ਹਾਂ ਇਹਨਾਂ ਨੂੰ, ਆਪਾਂ ਹੀ ਖੜਦੇ ਹਾਂ। ਔਰ ਜਿਹੜੇ ਇਹ ਕਹਿੰਦੇ ਨੇ ਨਾ ਕਿ ਧਰਨੇ ਦਾ ਵਿਹਲੇ ਲਾਉਂਦੇ ਨੇ, ਉਹਨਾਂ ਨੂੰ ਕਿਹੋ ਜੇ, ਆ ਭਗਤ ਸਿੰਘ ਹਰੀ ਵਿਹਲੇ ਸੀ, ਮਾਰਟਿਨ ਲੂਥਰ ਕਿੰਗ ਅਮੈਰੀਕਾ ਦੇ ਵਿੱਚ ਧਰਨੇ ਲਾਉਣ ਵਾਲਾ ਬੰਦਾ, ਕੀ ਉਹ ਵਿਹਲਾ ਸੀ? ਇਹ ਵਿਹਲੇ ਨਹੀਂ ਲਾਉਂਦਾ, ਇਹ ਜਾਗਦੀਆਂ ਕੌਮਾਂ ਜਾਗਦੇ ਲੋਕ ਲਾਉਂਦੇ ਨੇ, ਔਰ ਇਹ ਤੁਹਾਡੇ ਜਿਉਣ ਦਾ ਸਬੂਤ ਹੈ। ਐਂ ਲਾਉਂਦੇ ਰਹੋ ਜੇ, ਕਿਉਂਕਿ ਇਹਨਾਂ ਨੇ ਕਦੇ ਸਹੀ ਨਹੀਂ ਹੋਣਾ, ਜਿਹੜੇ ਲੀਡਰ ਨੇ ਇਹਨਾਂ ਨੂੰ ਤੁਸੀਂ ਸਹੀ ਕਰੋਗੇ। ਜਦੋਂ ਇਹਨਾਂ ਨੂੰ ਘੇਰੂਗੇ ਤੇ ਪੁੱਛੂਗੇ ਕਿ ਦੱਸ ਕਿਹੜੇ ਵਾਅਦੇ ਕਰਕੇ ਗਿਆ ਸੀ, ਅੱਜ ਉਹ ਪੂਰੇ ਕਿਉਂ ਨਹੀਂ ਹੋਏ? ਜਦੋਂ ਇਹ ਪੁੱਛਣ ਲੱਗ ਗਏ ਕਿ ਸਾਡੇ ਪਾਣੀ ਦਾ, ਸਾਡੀ ਹੈਲਥ ਦਾ, ਸਾਡੀ ਐਜੂਕੇਸ਼ਨ ਦਾ ਕਿਵੇਂ ਕੀਤਾ, ਐ ਕਿਉਂ ਨਹੀਂ ਕੀਤਾ, ਉਸ ਦਿਨ ਇਹ ਬੰਦੇ ਬਣਨਗੇ। ਸੋ ਮੈਂ ਬਹੁਤ ਸਾਰੇ ਬੁਲਾਰਿਆਂ ਨੇ ਬੋਲਣਾ, ਸਿਰਫ ਆਖਰੀ ਵਾਰ ਇੱਕ ਵਾਰੀ ਫੇਰ ਕਹਿਣਾ ਕਿ ਰਿਜ਼ਲਟ ਆਉਣ, ਲਿਖ ਕੇ ਸੈਂਪਲ ਜੋ ਭਰੇ ਗਏ ਨੇ ਪਰਮਾਨੈਂਟ ਬੰਦ ਸਮਝਿਓ ਜੇ ਇਸ ਫੈਕਟਰੀ ਨੂੰ, ਇਹ ਬਹੁਤ ਅਤਿ ਜ਼ਰੂਰੀ ਹੈ। ਹਾਥੀ ਕੱਢ ਲਿਆ, ਪੂਛ ਬਾਕੀ ਹੈ, ਪੂਛ ਵੀ ਕੱਢ ਕੇ ਜਾਣਾ ਉੱਠਣਾ। ਸੋ ਜਾਗਦੇ ਲੋਕੋ, ਜਾਗਦੀਆਂ ਕੌਮਾਂ ਦੇ ਰਖਵਾਲਿਓ, ਇੱਕ ਪੁਰਾਣੀ ਗੱਲ ਹੈ ਕਿ ਹਿੰਮਤੇ ਮਰਦਾ ਮਦ ਦੇ ਖੁਦਾ, ਇਹ ਹਿੰਮਤ ਬਣਾਈ ਰੱਖਿਓ ਜੇ, ਫਿਰ ਉੱਪਰ ਵਾਲਾ ਵੀ ਮਦਦ ਕਰਦਾ। ਇਹ ਕਹਿੰਦਾ ਹੋਇਆ ਤੋਂ ਆਗਿਆ ਚਾਹੁੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।